पंजाब च जदों विधानसभा दीआं चोणां होईआं तां लोकां दी सब तो वधेरे नज़र हॉट सीटां ते सी, ते इन्हां हॉट सीटां दे विच्चों एक सब तो ज़्यादा जिहड़ी कह लो सीट ते नज़र सी लोकां दी, उह सी अमृतसर पूर्वी, जिथे मुकाबला सी आम आदमी पार्टी दी उम्मीदवार जीवनजोत कौर, उधरों सियासत दे धनाड़ मन्ने जांदे नवजोत सिंह सिद्धू ते अकाली दल दे वड्डे लीडर बिक्रम सिंह मजीठिया। बेशक जीवनजोत होरां ने डेब्यू कीता सीगा, पर इस दे बावजूद जिहड़े वड्डे लीडर सी उहनां नूं मात खाणी पई है ते उह हार गए। खास गल इह वी है कि चोणां तों बाद दोहां नूं जिथे सियासत तों बाहर दा रस्ता तां वेख्या ही आ, उत्थे ही जेल दा राह भी वेखना पिया है। इस वक्त साडे नाल मैडम जीवनजोत कौर मौजूद ने, आम आदमी पार्टी दे विधायक। इन्हां दे नाल जिथे असीं इन्हां दी निजी जिंदगी ते गलबात करांगे, उत्थे ही सियासी तकरीरां भी होणगीआं। सब तों पहलां तां मैडम तुहाडा बहुत बहुत स्वागत करदे आं। मैडम, वैसे तो मैं निजी गलबात तो प्रोग्राम शुरू करना सी, पर एक पोलिटिकल सवाल सब तो पहला करदा कि जिहड़े दो लोकां नूं तुसीं हरा दिता, हार तां गए पर नाल दी नाल ही जेल दा रस्ता भी वेखना पिया, दोवां नूं जेल हो गई है, की प्रतिक्रिया तुहाडी? देखो, पहली गल तो यह है कि जेल भिजवाण वाले असीं कौन होंदे आ, पर नाल ही मेरा यह भी मानना है कि कदे भी जिंदगी दे विच बहुता हंकार नहीं करना चाहिए। कहिंदे अत खुदा दा वैर हुंदा है, सो यह बेसिकली जिहड़ा है हंकार तोड़िया परमात्मा ने। सो मेरा ख्याल है कि किसी भी लीडर नूं कदे इन्ना हंकार नहीं करना चाहिए कि तुसीं जिन्ना लोकां दे करके जिते हो तुसीं उहनां नूं ही बंदा ना समझो। तो वो जिवें मान साहब अक्सर ही कहिंदे हुंदे है कि जे लोग चाहण ते लीडर अर्श ते है, लोग चाहण ते लीडर फर्श ते है। सो हमेशा जिहड़ा है वो लोकां दे विच ही रहो, ना तां तुहानूं अर्श दिखे ते ना फर्श दिखे। सो ग्राउंडेड रहना बहुत जरूरी। दोहां चों वधेरे तुहानूं कह लो कि हंकारी कौन लगदा सी, नवजोत या विक्रम? देखो, हैगे ते दोनों इक्के जे सीगे, पर मेरा ख्याल सिद्धू साहब बहुत ओपन सीगे उस चीज़ बारे। जिस तरह लैंगुएज जे मैं गल करदी तो दोनों की इक्के जी सीगी, पर आई हैव सीन एन नंबर ऑफ टाइम्स के सिद्धू साहब मीडिया परसन दे नाल भी तू करके तय करके वो ये करके गल करनी, जिस तरह बंदे नू बंदा ना समझना। सो मैनू लगता है भी बहुत ज़्यादा हंकारे गए सीगे वो। राइट, अकाली दल कह रहा है कि वंडाटा होया साडे नाल विक्रम वाले केस, हुण वी कहिंदे जेल च तुसीं विक्रम सिंह मजीठिया नू बड़ा तंग करी जांदे हो, तुहाडी सरकार तंग बहुत करदी है। देखो, आम आदमी पार्टी डे वन तो एक ही गल करती सी कि असी राजनीति बदलना आए, राजनीति करन नहीं आए, और ये सब तो पहली एग्जाम्पल है उहदी कि आम आदमी पार्टी जिहड़ी आ उह जिहड़े चेंजेस की गल करती सीगी। सो पर असी ये नहीं सी सोचिया कि यही टारगेट बन जाएंगे उन्हां चेंजेस दे विच, ते पर इह जी वंडेटा वाली कोई गल नहीं है जी। लोकां दा फैसला सीगा, लोकां ने बड़ा माण प्यार दिता आम आदमी पार्टी नूं, एडा वड्डा फतवा दिता, पर उहदे नाल एडे वड्डे फतवे दे नाल इक उस तों वी वड्डी इक जिम्मेवारी साडे सिर ते है, और असी लोकां नूं अज वी यही कहने कि असी मुनकर नहीं, असी जिद्दां तुहाडे च इह कैंपेन दे दौरान वादे करदे सी कि तुहाडे विच बैठांगे, उस तों ही तुहाडे विच बैठे हाँ, और जिहड़ा मौका मंगदे सी घर घर जा के मौका मंगिया, एक मौका केजरीवाल नूं, लोकां ने बड़े वड्डे दिल दे नाल ओह मौका दित्ता है। सो हमेशा ऋणी रहांगे उहनां दे और उहनां दे विच ही रहांगे। बेशक पूर्बी दे लोकां ने जीवनजोत नूं सियासी जीवन दिता है, पर चुनौती किड्डी कि वड्डी सी, क्योंकि बंदा सोचदा जरूर है कि एक पासे तो एडे एडे वड्डे लीडर हैगे आ, और खास तौर पर वो लीडर जिहड़े कि इंटरनेशनल लैवल ते परसनैलिटीज़ हैगियां सी, नवजोत दा बहुत वड्डा नाम सी, लगातार जितते आ रहे सी, विक्रम सिंह मजीठिया भी अपने आप के अंदर माझे का जरनैल किया जाता है। ऑनेस्टली दस्यो, घबराहट किन्नी कु सी जदों तुहानूं अनाउंस कीता? रमन, ये सवाल तो मेरे लिए हुण इन्ना ज़्यादा कॉमन हो गया है कि ड्यूरिंग द कैंपेन पहला सवाल मेरे तो यही किया जाता सी, मैम किन्ना डर लगता है या किन्ना पैनिक हो या कुछ है, तो मैं उदों भी उन्होंने यही कहती सी कि भी तुहानूं मेरा मुँह देख के लगता है कि मैनूं कोई डबल कंपैरिजन हो गया ना नहीं, मैं एक बार भी नहीं। रमन, उहदा रीज़न है, दो रीजनस बहुत मैं इत्थे मैनशन करने चाहवागी। चाहे टिकट लेट अनाउंस हुई सी, समा बहुत थोड़ा सी, पर असी कोशिश की कि डोर टू डोर जिन्ना मैक्सीमम किया जा सके, और डोर टू डोर के दौरान जिन्ना प्यार लोगों ने दिता, बजुर्ग मिलते सी तो कहें कि धीए वेसली होकर जाके सौ जा, तू तो जीती पई है, तो मैं कहती सी नहीं नहीं बजुर्गो इदा नहीं कहो, सानू तो जो बहुत काम करना पैना है, या लोग ये कहें कि मैम तुसी तो हुण आए हो, असी तो पहले ही मन बनाया कि असी वोट आम आदमी पार्टी नूं पाउणा है।
ਸੋ ਇਸ ਵਾਰ ਦਾ ਜਿਹੜਾ ਇਲੈਕਸ਼ਨ ਸੀਗਾ ਇਹ ਬਦਲਾਵ ਦਾ ਇਲੈਕਸ਼ਨ ਸੀਗਾ ਆਫ ਕੋਰਸ ਉਹਦੇ ਵਿੱਚ ਮਿਹਨਤ ਮੈਟਰ ਕਰਦੀ ਹੈ ਔਰ ਕੰਮ ਵੀ ਆਉਂਦੀ ਹੈ ਔਰ ਕਰਨੀ ਵੀ ਪੈਂਦੀ ਹੈ ਪਰ ਯੈਸ ਲੋਕ ਆਪਣਾ ਮਨ ਬਣਾ ਚੁੱਕੇ ਸੀ ਕਿ ਇਸ ਵਾਰ ਵੋਟ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਪਾਉਣਾ ਔਰ ਇੱਕ ਮੌਕਾ ਅਰਵਿੰਦ ਕੇਜਰੀਵਾਲ ਨੂੰ ਦੇਣੇ ਦੇ ਜਿੱਤਿਆ ਕੌਣ ਹੈ ਜੀਵਨ ਜੋਤੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਇੰਡੀਵਿਜੁਅਲ ਮੈਟਰ ਕਰਦਾ ਤੁਹਾਨੂੰ ਲੱਗਦਾ देखो इंडिविजुअल मैटर सिर्फ उत्थे तक करता है कि अपने वालों 100% एफर्ट होनी विरोधी ये भी गल कहंदे कहंदे नवें जे आए सी इन्हां दा दा लग गया नहीं कम करना पिया जी पार्टी ने कीता आफ्टर ऑल पार्टी ने तो कम कीता आ कैंपेन सीगी बड़ी स्ट्रैटेजिकल कैंपेन सी असी उहदा हिस्सा रहे हैं और क्योंकि मैं जिला प्रधान भी सी सी मतलब अजे भी कोई नवे आए नहीं है या आई वॉज द सिटी प्रेजिडेंट ऑलसो तो मैं पता है कि साड़िया कैंपेन्स मेहनत वाली कैंपेन सगिया लिखती कम मंग दिया सगिया लोगों नू जाना लोगों के घर घर जाके कम करना चाहे वह किसी भी तरीके की एक्टिविटी सी बेसिकली परपज हुंदा सीगा कि लोगों के विच जाके मिलना और उन्होंने समझाना सो डेफिनेटली हार्डवर्क मैटर करता है इन्होंने दोवों की हार का कारण की मनते हो देखो मैं जिमें सब तो पहला क्या कि हंकार कदे नहीं करना चाहिए सो ये सारे लीडर्स अपने आप इन्ना हंकारे गए थे कि लोगों को लोग ही नहीं समझते थे कदे उन्होंने देखा ही नहीं असं उन्होंने पूछते थे कि तुसी कभी अपना MLA देखा वो कहते जी असी तो कदे देखा ही नहीं है कदे देखा ही नहीं वॉज द वर्ड राइट बहुत वड्डी गल है एंटी इनकम्बेंसी बहुत ज़्यादा सी उन्हां दी और उन्होंने किया कुछ नहीं सी जिहड़ा तुसी मैनूं पुछिया कि सब तो वड्डा चैलेंज उदों कौन लगदा सी दोनों चों तो मैं ये कहना चाहनी हाँ कि मैनूं इन्हां दोनों लीडर्स चों कोई बंदा भी चैलेंज नहीं सी लगदा बट यस जो हल्के दे हालात सीगे इस हल्के दे विच कम करना इन इटसेल्फ इज गोइंग टू बी अ बिग चैलेंज क्योंकि हुण हल्का घूमण तो बाद मैनूं कोई गुरेज नहीं ये दसण दे विच कि दिस इज़ द मोस्ट निगलैक्टेड हल्का एज ऑफ नाउ और तुसी कदे समा कढ के आयो मैं तुहानू हल्का घुमावांगी तुसी देखो ते सही कित्थे सिद्धू साहब दा स्टेटस तुसी सिद्धू साहब दे घर देखो जाके किन्ना वो सारा उन्होंने शिंगार किया होया बाहर तक तो की गल उहदा 10% भी हल्के च नहीं सी हो सकता अगर अज लोकां ने मैनू इस हल्के तो अपना नुमाइंदा चुनिया तो मेरी कोशिश ये होएगी कि जे मेरा घर सोहना लग रहा है ठीक है वो मेरी परसनैलिटी रिफलैक्ट कर रहा है तो वो हल्का भी तो मेरी परसनैलिटी रिफलैक्ट करना चाहिए पर फिर सिद्धू साहब के जो डिवेलपमेंट के दावे से जोड़ा वो मीडिया चा के कहें कि मैं सेंटर के कोलों जोड़े ब्रिजस है अप्रूव करवा के लिया जोड़ी सारी उम्र नहीं बन सके तो मैं बनवाए हैं फिर वो किड़े से देखो रमन इस तरह होंगे कि ब्रिजस सिर्फ डिवेलपमेंट नहीं है थोड़े हल्के लोगों के कोल पीण का पानी साफ नहीं है सीवरेज नहीं है मेरे को मैक्सिमम 99% प्रॉब्लम्स पीने वाला पानी गंदा है मतलब ये तो ज़्यादा जरूरी की हो सकता है एक बेसिक अमेनिटी है वो भी लोगों को नहीं है सो बहुत सारा काम करने की जरूरत है गलियां नालियां के हालात खराब ने तुसी किते वेरका वल्ला जाके देखो वो एरियाज ने जिहड़े सिद्धू साहब ने अडोप्ट किए तो उत्थे छप्पड़ वेखो किन्ने किन्ने और हैरानी की गल क्योंकि मैं जितने तो बाद प्रोजेक्ट्स निकलवाए कि सेंक्शन होया सी केड़े केड़े प्रोजेक्ट्स पास होए है इतने मैं बहुत हसी एक दिन छप्पड़ दे कंडे दे लिए उत्थे डेकोरेटिव लाइट्स जिहड़ियां ने ओह पास कराइया गई तो मैं हस रही सी कि जिथे इन्ना गंदा छप्पड़ है उत्थे तुसी पहले बेसिक उहनूं साफ कर लो नालियां बना लो लोगों नूं पानी पीण दा साफ दे दिओ ये तो बाद दा है ना डेकोरेटिव लाइट सिद्धू साहब हमेशा इमानदारी की गल करते रहे हैं कोई धांधली भी निकली है थोड़ी कॉन्स्टिट्यूएंसी चों कि भाई इत्थे करप्शन हुई अफसरशाही ने या उन्होंने कुछ आगुओं ने की हाँ जी बहुत ज़्यादा है जी मैं एक छोटी जी एग्जाम्पल देनी चाहनी है कि मैं पिंड मूदल गई सी और मैंने उत्थे स्पेशली बुलाया गया तो भी मैम प्रोजेक्ट जड़े चल रहे ने ऑनगोइंग प्रोजेक्ट्स जड़े ने वो देखो जाके तो मैं भी चाहती सी और मैं जो उत्थे देखा तो मैं क्या इतने मैंने कुछ दिख नहीं रहा अजे तो मैं उन्होंने इदा ही बोली मैं क्या अच्छा ये तो अजे 10% होया लग रहा है थोड़ा 90% पेंडिंग कहते नहीं मैडम 90% हो गया जी 10% पेंडिंग है 90% ऑफ द फंड्स हैव बीन यूज्ड पर उत्थे जाके ये लग रहा है कि ये तो प्रोजेक्ट अजे इनिशिएट होया इत्थे 10% ही लग्या होएगा राइट सो दिस इज एवरीवेयर अच्छा ये इन्वेस्टिगेशन का पार्ट रहेगा आने वाले समय श्योर रहेगा डेफिनेटली रहेगा
ਵੱਡੀਆਂ ਤੁਹਾਨੂੰ 8-10 ਸਮੱਸਿਆਵਾਂ ਕਿਹੜੀਆਂ ਲੱਗਦੀਆਂ ਜਿਹੜੀਆਂ ਤੁਸੀਂ ਕਿ ਚਾਹੁੰਦੇ ਹੋ ਕਿ ਮੈਂ ਪਹਿਲੇ ਸਾਲ ਦੇ ਅੰਦਰ ਅੰਦਰ ਇਹਨਾਂ ਚੀਜ਼ਾਂ ਨੂੰ ਰੈਕਟੀਫਾਈ ਕਰ ਦਿਆਂ? ਹਾਂਜੀ, ਸਭ ਤੋਂ ਵੱਡੀ ਤਾਂ ਮੈਂ ਚਾਹੁੰਦੀ ਹਾਂ ਕਿ ਲੋਕਾਂ ਨੂੰ ਜਿਹੜੀ ਬੇਸਿਕ ਅਮੈਨਿਟੀ ਹੈ ਉਹ ਜ਼ਰੂਰ ਪ੍ਰੋਵਾਈਡ ਹੋ ਜਾਏ, ਜਿੱਦਾਂ ਸਾਫ਼ ਪੀਣ ਦਾ ਪਾਣੀ ਹੈ, ਸੀਵਰੇਜ ਹੈ, ਉਹ ਚੀਜ਼ਾਂ ਜ਼ਰੂਰੀ ਨੇ ਉਹਨਾਂ ਨੂੰ ਪ੍ਰੋਵਾਈਡ ਕੋਈ ਆਈਡੈਂਟੀਫਾਈ ਕੀਤੇ ਤੁਸੀਂ ਕੀਤੇ? ਹਾਂਜੀ ਹਾਂਜੀ ਬਿਲਕੁਲ ਕੀਤੇ, ਡਿਊਰਿੰਗ ਦ ਕੈਂਪੇਨ ਹੀ ਕਰ ਲਏ। ਫੋਰ ਇੰਸਟੈਂਸ ਕਿਹੜੇ ਕਿਹੜੇ ਹੈਗੇ ਉਹ ਏਰੀਆ? ਦੇਖੋ ਇਹ ਵੱਲਾ ਵੇਰਕੇ ਦੇ ਵਿੱਚ ਵੀ ਬਹੁਤ ਪ੍ਰੋਬਲਮ ਹੈ, ਇੱਥੇ ਸਾਡੇ 44-45 ਨੰਬਰ ਵਾਰਡ ਹੈ, ਨਿਊ ਪ੍ਰਤਾਪ ਨਗਰ ਏਰੀਆ ਪੈਂਦਾ ਹੈ, ਕਲਰਾਂ ਦਾ ਏਰੀਆ ਇੱਕ ਪੈਂਦਾ ਹੈਗਾ ਆ, ਮਕਬੂਲਪੁਰਾ ਸਾਈਡ ਏਰੀਆ ਹੈਗਾ ਆ, ਉੱਥੇ ਮੈਕਸੀਮਮ ਸਾਨੂੰ ਇਹ ਵਾਲੀ ਪ੍ਰੋਬਲਮ ਆ ਰਹੀ ਹੈ। 27-28 ਵਾਰਡਸ ਹੈਗੀਆਂ ਸਾਡੀਆਂ, ਉੱਥੇ ਮੈਕਸੀਮਮ ਪਾਣੀ ਦੀ ਪ੍ਰੋਬਲਮ ਹੈ, ਪੀਣ ਵਾਲਾ ਪਾਣੀ ਬਹੁਤ ਗੰਦਾ ਹੈ। ਓਕੇ, ਔਰ ਇਨਫੈਕਟ ਕਈ ਇਹੋ ਜਿਹੇ ਏਰੀਆਜ਼ ਹੈ ਜਿੱਥੇ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ ਪੀਣ ਵਾਲੇ ਪਾਣੀ ਦੇ ਵਿੱਚ। ਓਕੇ, ਹਾਂਜੀ, ਸੋ ਇਹ ਆਲਰੇਡੀ ਆਈਡੈਂਟੀਫਾਈਡ ਸੀਗਾ। ਮੇਰੀ ਪਹਿਲ ਦੇ ਆਧਾਰ ਤੇ ਇਹ ਕੋਸ਼ਿਸ਼ ਹੈ ਕਿ ਲੋਕਾਂ ਨੂੰ ਬੇਸਿਕ ਅਮੈਨਿਟੀ ਪਹਿਲਾਂ ਦਿੱਤੀ ਜਾਏ। ਪਹਿਲੇ 2 ਮਹੀਨੇ 'ਚ ਤੁਹਾਡੀ ਅਚੀਵਮੈਂਟ ਕੀ ਰਹੀ ਹੈ? ਦੇਖੋ, ਅਸੀਂ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਇਹ ਕੰਮ ਸਟਾਰਟ ਕਰਾ ਦਿੱਤੇ ਹੋਏ ਹੈ, ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ, ਜਿੱਥੇ ਸੀਵਰੇਜ ਦੀ ਜ਼ਰੂਰਤ ਹੈ ਉਹ ਸਟਾਰਟ ਕਰਵਾਇਆ ਗਿਆ, ਜਿੱਥੇ ਪਾਣੀ ਦੀ ਦਿੱਕਤ ਆ ਰਹੀ, ਕਿਉਂਕਿ ਨਾ ਇਹ ਇੰਨਾ ਤਾਣਾ ਬਾਣਾ ਉਲਝਿਆ ਹੈ ਕਿ ਪਹਿਲੇ ਤਾਂ ਆਈਡੈਂਟੀਫਾਈ ਨਹੀਂ ਹੋ ਰਿਹਾ ਇਹਨਾਂ ਨੇ ਕੀ ਕੀਤਾ ਹੈ। ਸੜਕ ਦੇ ਉੱਤੇ ਸੜਕ, ਸੜਕ ਦੇ ਉੱਤੇ ਸੜਕ, ਸੜਕ ਦੇ ਉੱਤੇ ਸੜਕ, ਇੱਕ ਦਿਨ ਤੁਸੀਂ ਸੜਕ ਪਾਈ ਹੈ, ਅਗਲੇ ਦਿਨ ਟੈਲੀਕਾਮ ਆ ਕੇ ਪੁੱਟ ਗਏ ਨੇ, ਉਹਨਾਂ ਨੇ ਤਾਰਾਂ ਪਾਣੀਆਂ ਨੇ, ਸੋ ਉਹ ਇੱਕ ਸਾਈਕਲ ਇੰਨਾ ਖਰਾਬ ਚੱਲ ਪਿਆ ਨਾ ਕਿ ਕਿਸੇ ਨੇ ਰੂਟ ਕੋਜ਼ ਨਹੀਂ ਦੇਖਿਆ ਕਿ ਅਗਰ ਮੈਂ ਇੱਥੇ ਸੜਕ ਬਣਾ ਰਿਹਾ ਤਾਂ ਕੀ ਥੱਲੇ ਕੋਈ ਪਾਈਪ ਤਾਂ ਨਹੀਂ ਜਾ ਰਿਹਾ, ਅਸੀਂ ਪਹਿਲੇ ਉਹ ਚੈੱਕ ਕਰ ਲਈਏ, ਅਤੇ ਜੇ ਉਹ ਕਿਤੇ ਬਣਦੇ ਬਣਦੇ ਉਹ ਪਾਈਪ ਟੁੱਟ ਗਿਆ ਜਾਂ ਕੁਛ ਹੈ, ਉਹਦੇ 'ਤੇ ਕਿਸੇ ਨੇ ਗੌਰ ਨਹੀਂ ਕੀਤਾ। ਸੋ ਸਾਡੀ ਐਫਰਟ ਇਹ ਹੈਗੀ ਹੈ ਕਿ ਸਾਰਿਆਂ ਤੋਂ ਪਹਿਲੇ ਹਲਕੇ ਦੇ ਸਾਰੇ ਲੋਕਾਂ ਨੂੰ ਬੇਸਿਕ ਅਮੈਨਿਟੀ ਪ੍ਰੋਵਾਈਡ ਕੀਤੀ ਜਾਏ। ਇਸ ਤੋਂ ਇਲਾਵਾ ਸਾਡੇ ਵੱਡੇ ਮਸਲੇ ਨੇ, ਤੁਸੀਂ ਦੇਖੋ ਇੱਥੇ ਜਗ੍ਹਾ ਜਗ੍ਹਾ ਦੇ ਉੱਤੇ ਹਾਈ ਟੈਂਸ਼ਨ ਇਲੈਕਟ੍ਰਿਸਿਟੀ ਵਾਇਰਸ ਘਰਾਂ ਦੇ ਉੱਤੋਂ ਨਿਕਲਦੀਆਂ ਨੇ, ਔਰ ਡੈਥਸ ਵੀ ਹੋਈਆਂ ਨੇ ਕਈ। ਮੇਰੀ ਕੈਂਪੇਨ ਦੇ ਦੌਰਾਨ ਇੱਕ ਯੰਗ ਡੈਥ ਹੋਈ ਸੀਗੀ ਕਰੰਟ ਲੱਗਣ ਦੇ ਨਾਲ, ਉਹ ਮੇਰੀ ਕੋਸ਼ਿਸ਼ ਹੈ ਕਿ ਉਹ ਜਲਦੀ ਤੋਂ ਜਲਦੀ ਉਹਦਾ ਹੱਲ ਨਿਕਲਣਾ ਚਾਹੀਦਾ, ਉਹ ਰਿਮੂਵ ਹੋਣੀਆਂ ਚਾਹੀਦੀਆਂ। ਜਿਵੇਂ ਤੁਸੀਂ ਵਾਰ ਵਾਰ ਪੁੱਛਦੇ ਹੋ, ਸਿੱਧੂ ਸਾਹਿਬ ਨੇ ਉਹ ਬਹੁਤ ਵਾਰ ਪ੍ਰੋਮਿਸ ਕੀਤਾ ਸੀ, ਪਿਛਲੇ 18 ਸਾਲ ਤੋਂ ਉਹ ਤਾਰਾਂ ਜਿਉਂਦਿਆਂ 'ਤੇ ਉਹਨੇ ਹਰ ਲੀਡਰ ਆਉਂਦਾ ਹੈ ਵਾਅਦਾ ਕਰਕੇ, ਉਹ ਬਾਅਦ ਦੇ ਵਿੱਚ ਲੱਭਦਾ ਨਹੀਂ। ਠੀਕ ਹੈ। ਇਸ ਤੋਂ ਇਲਾਵਾ ਵੱਲਾ ਸਬਜ਼ੀ ਮੰਡੀ, ਜਿਹਦਾ ਤੁਸੀਂ ਮੈਨੂੰ ਪੁੱਛਿਆ ਕਿ ਕਰਪਸ਼ਨ, ਮੈਂ ਅੱਜ ਵੀ ਇਹ ਦੱਸ ਸਕਦੀ ਹਾਂ ਕਿ ਉੱਥੇ ਬਹੁਤ ਗੜਬੜ ਹੈ। ਐਗਜੈਕਟਲੀ ਮੈਂ ਅਜੇ ਨਹੀਂ ਦੱਸਾਂਗੀ ਕਿਉਂਕਿ ਮੈਂ ਗਲਤ ਫਿਗਰਸ ਨਹੀਂ ਦੇਣੀਆਂ ਚਾਹੁੰਦੀ, ਪਰ ਜਿਵੇਂ ਪਤਾ ਲੱਗੇਗਾ ਤਾਂ ਜ਼ਰੂਰ ਇਸ ਚੀਜ਼ ਨੂੰ ਡਿਸਕਲੋਜ਼ ਕਰਾਂਗੇ। ਐਮੂਨੇਸ਼ਨ ਡੰਪ ਦਾ ਇਸ਼ੂ ਹੈ ਜਿਹਦੇ ਕਰਕੇ ਉੱਥੇ ਬਹੁਤ ਦਿੱਕਤ ਆ ਰਹੀ ਹੈ, ਫਿਰ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, ਜਿਹੜਾ ਤਾਂ ਕੋਈ ਫੜਿਆ ਜਾਂਦਾ ਐਫ ਆਈ ਆਰ ਹੋ ਜਾਂਦੀ ਹੈ, ਜਿਹਦਾ ਦਾਅ ਵੱਜ ਜਾਂਦਾ, ਰਾਤੋ ਰਾਤ ਵੀ ਇਹੋ ਜਿਹੀਆਂ ਬਿਲਡਿੰਗਸ ਨੇ ਜਿਹੜੀਆਂ ਰਾਤੋ ਰਾਤ ਪੈ ਗਈਆਂ। ਸੋ ਇਹ ਜਾ ਇਹ ਸਬਜ਼ੀ ਮੰਡੀ ਵਾਲਾ ਜਿਹੜਾ ਇਸ਼ੂ ਹੈ, ਇਹ ਮੇਰੇ ਲਈ ਇੱਕ ਵੱਡਾ ਚੈਲੰਜ ਹੈ, ਪਰ ਮੈਨੂੰ ਇਹ ਕਰਨਾ ਹੀ ਕਰਨਾ ਹੈ। ਇਹ ਚਾਹੇ ਉਹ ਸਾਰੀ ਸਬਜ਼ੀ ਮੰਡੀ ਜੋ ਅੱਜ ਮੈਂ ਸਿਚੁਏਸ਼ਨ ਨੂੰ ਅਸੈਸ ਕਰਦੀ ਹਾਂ, ਤਾਂ ਮੈਨੂੰ ਲੱਗਦਾ ਕਿ ਇਹ ਇਵੈਂਚੁਅਲੀ ਇਹਦਾ ਇੱਕ ਹੀ ਹੱਲ ਹੈ ਕਿ ਸਬਜ਼ੀ ਮੰਡੀ ਇੱਥੋਂ ਸ਼ਿਫਟ ਹੋਣੀ ਹੈ, ਇਹ ਗਲਤ ਜਗ੍ਹਾ 'ਤੇ ਆ। ਸਿਆਸਤ ਤੋਂ ਪਾਸੇ ਬਹਿ ਕੇ ਪੱਤਰਕਾਰ ਭਾਈਚਾਰਾ ਜਾਂ ਫਿਰ ਜਿਹੜੇ ਸਿਆਸੀ ਬੁੱਧੀਜੀਵੀ ਜਾਂ ਸਿਆਸੀ ਪੰਡਿਤ ਹੈਗੇ ਨੇ, ਦੇਰ ਆਰ ਸਮ ਕਾਇੰਡ ਆਫ ਸਪੈਕੂਲੇਸ਼ਨਸ ਕਿ ਐਮਐਲਏ ਦੀ ਸੁਣੀ ਨਹੀਂ ਜਾ ਰਹੀ, ਕੰਮ ਨਹੀਂ ਹੋ ਰਹੇ, ਅਫਸਰਸ਼ਾਹੀ ਨਹੀਂ ਸੁਣਦੀ, ਤੁਹਾਨੂੰ ਕਦੀ ਇਸ ਤਰ੍ਹਾਂ ਦੀ ਦਿੱਕਤ ਆਈ? ਨਹੀਂ, ਮੈਨੂੰ ਇੱਦਾਂ ਦੀ ਕੋਈ ਦਿੱਕਤ ਨਹੀਂ ਆ ਰਹੀ ਜੀ, ਔਰ ਮੇਰਾ ਖਿਆਲ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਵੀ ਨਹੀਂ ਹੈ, ਸ਼ਾਇਦ ਕਿਤੇ ਕਨਵੇ ਕਰਨ 'ਚ ਸਾਨੂੰ ਦਿੱਕਤ ਆ ਗਈ ਹੋਈ ਕਿਸੇ ਐਮਐਲਏ ਨੂੰ, ਤਾਂ ਹੋ ਸਕਦਾ ਹੈ ਉਹਨਾਂ ਨੂੰ ਇੱਕ ਪ੍ਰੋਬਲਮ ਕਿਸੇ ਹੋਰ ਰੀਜ਼ਨ ਕਰਕੇ ਆਈ ਹੋਏ, ਬਟ ਇਸ ਤਰ੍ਹਾਂ ਦੀ ਮੈਨੂੰ ਕਦੇ ਵੀ ਦਿੱਕਤ ਨਹੀਂ ਆਈ। ਪਾਰਟੀ ਦੇ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਯੂਨੋ ਅਫਵਾਹਾਂ ਚੱਲਦੀਆਂ ਸੀ ਕਿ ਪਤਾ ਨਹੀਂ ਕੀ ਹੈ, ਇੰਟਰਨਲੀ ਇੱਦਾਂ ਹੈ, ਸੁਣੀ ਨਹੀਂ ਜਾ ਰਹੀ ਜੀ, ਮੈਨੂੰ ਉਹਦਾ 1% ਵੀ ਕਦੇ ਕੁਛ ਫੇਸ ਨਹੀਂ ਕਰਨਾ ਪਿਆ ਉੱਦਾਂ ਦਾ। ਤੁਹਾਡੇ ਸਿਹਤ ਮੰਤਰੀ ਦੀ ਸਿਹਤ ਖਰਾਬ ਹੋ ਗਈ ਹੈ, ਦੰਦਾਂ ਦੇ ਡਾਕਟਰ ਦੇ ਕਹਿੰਦੇ ਭਗਵੰਤ ਮਾਨ ਨੇ ਦੰਦ ਖੱਟੇ ਕਰਤੇ, ਕੀ ਰਿਐਕਸ਼ਨ ਹੈ ਤੁਹਾਡਾ ਇਸ ਸਾਰੇ ਘਟਨਾਕ੍ਰਮ ਤੇ? ਦੇਖੋ, ਆਮ ਆਦਮੀ ਪਾਰਟੀ ਇੰਡੀਆ ਅਗੇਂਸਟ ਕਰਪਸ਼ਨ ਚੋਂ ਨਿਕਲੀ ਹੋਈ ਪਾਰਟੀ ਹੈ, ਸੋ ਸਾਡਾ ਪਹਿਲਾ ਸੁਪਨਾ ਇਹ ਹੀ ਹੈ ਕਿ ਅਸੀਂ ਇੰਡੀਆ ਨੂੰ ਕਰਪਸ਼ਨ ਫਰੀ ਬਣਾਉਣਾ ਹੈ। ਸੋ ਪੰਜਾਬ ਦੇ ਵਿੱਚ ਵੀ ਓਬਵੀਅਸਲੀ ਕਰਪਸ਼ਨ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ, ਔਰ ਸਾਨੂੰ ਸਮੇਂ-ਸਮੇਂ ਤੇ ਅਰਵਿੰਦ ਜੀ, ਭਗਵੰਤ ਮਾਨ ਸਾਹਿਬ ਇਹ ਗੱਲ ਕਹਿੰਦੇ ਰਹੇ ਸੀ ਕਿ ਹੋਰ ਗਲਤੀਆਂ ਜਿਹੜੀਆਂ ਉਹ ਅਸੀਂ, ਗਲਤੀਆਂ ਹੁੰਦੀਆਂ ਰਹਿੰਦੀਆਂ ਕਿਉਂਕਿ ਅਸੀਂ ਨੋਨ ਪੋਲੀਟੀਕਲ ਬੈਕਗ੍ਰਾਉਂਡ, ਉਹ ਬਰਦਾਸ਼ਤ ਹੋ ਜਾਂਦੀਆਂ, ਕਰਪਸ਼ਨ ਬਰਦਾਸ਼ਤ ਨਹੀਂ ਹੋਏਗੀ। ਸੋ ਮੇਰਾ ਖਿਆਲ 'ਚ ਬਹੁਤ ਗਟਸ ਚਾਹੀਦੇ ਹੈ ਆਪਣੇ ਹੀ ਕੈਬਨਿਟ ਦੇ ਕਿਸੇ ਮੰਤਰੀ ਨੂੰ ਸੈਕ ਕਰਨ ਦੇ ਲਈ, ਪਰ ਆਮ ਆਦਮੀ ਪਾਰਟੀ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ, ਦਿਸ ਇਜ਼ ਫੋਰ ਦਾ ਫਸਟ ਟਾਈਮ ਇਨ ਦਾ ਹਿਸਟਰੀ ਆਫ ਇੰਡੀਆ ਕਿ ਕਿਸੇ ਚੀਫ ਮਿਨਿਸਟਰ ਨੇ ਆਪਣੇ ਮੰਤਰੀ ਨੂੰ ਕਰਪਸ਼ਨ ਚਾਰਜਿਸ 'ਤੇ ਸੈਕ ਕਰਤਾ ਹੋਇਆ, ਐਂਡ ਵਿਦ ਇਨ ਆਈ ਥਿੰਕ ਅ ਕਪਲ ਆਫ ਡੇਜ਼। ਭਗਵੰਤ ਮਾਨ ਦੇ
इस जेरे बारे की कहोगे? मैं तो पहले ही कहता कि गट्स चाहिए है, बड़ी दात दिने सी उन्हां दी हिम्मत दी। और वैसे भी भगवंत मान साहब का तो जो सीएम फेस भी अनाउंस होया तो साढ़े सारियां दे विच किहो जी एनर्जी भरी गई सी। सो जो साडा सीएम इदां दा होए तो साडे विच भी उदां दी एनर्जी भरी रहिंदी। सो हैट्स ऑफ टू हिम एंड अरविंद जी। सियासत च अनफॉर्चुनेटली कह लो कि कंस्ट्रक्टिव आलोचना का कितना कितने वेलकम होना चाहिए, पर सियासत हो ही सिर्फ आलोचना दे लई रही है। विरोधी धिरां तो थोड़ी पार्टी एक्सपैक्ट कर रही थी कि एप्रीशिएट करनगे, पर वह एप्रीशिएट करन दी बजाय यह कह रहे हैं कहिंदे कि इहदे तार कित्थे कित्थे जुड़दे आ पता कीता जावे। टिकटां वाले पासे नूं लई कहिंदे टिकटां भी वेचियां सीगियां, अरविंद केजरीवाल नाल कनैक्ट कीता जा रहा। ਤੁਸੀਂ ਉਹਨਾਂ ਦੇ ਇਹਨਾਂ ਬਿਆਨਾਂ ਨੂੰ ਕਿਵੇਂ ਵੇਖਦੇ ਹੋ? ਦੇਖੋ ਤੁਸੀਂ ਕਿਹਾ ਕਿ ਟਿਕਟਾਂ ਬਾਰੇ ਵੀ ਗੱਲ ਹੋ ਰਹੀ ਹੈ, ਸੋ ਮੈਂ ਤਾਂ ਸਭ ਨੂੰ ਇੱਕ ਹੀ ਗੱਲ ਕਹਿੰਦੀ ਹਾਂ ਕਿ ਮੇਰੀ ਟਿਕਟ ਇੱਕ ਐਗਜ਼ਾਮਪਲ ਹੈ। ਐਡੇ ਐਡੇ ਵੱਡੇ ਦੋ ਹਾਥੀ, ਰਾਜਨੀਤਿਕ ਹਾਥੀ ਕਹਾਉਂਦੇ ਜਿਹੜੇ, ਉਹਨਾਂ ਦੇ ਅੱਗੇ ਅਰਵਿੰਦ ਜੀ ਨੇ ਇੱਕ ਫੀਮੇਲ ਵਾਲੰਟੀਅਰ ਨੂੰ ਪ੍ਰੈਫਰੈਂਸ ਦਿੱਤਾ, ਔਰ ਅਸੀਂ ਕੋਈ ਪੈਸੇ ਦੇ ਕੇ ਥੋੜ੍ਹੀ ਲਈ, ਸਾਡੀ ਸਿਰਫ ਮਿਹਨਤ ਦਾ ਮੁੱਲ ਪਾਇਆ ਅਰਵਿੰਦ ਜੀ ਨੇ। ਜਾਂ ਅਸੀਂ ਡੈਡੀਕੇਟਡਲੀ ਪਾਰਟੀ ਦੇ ਲਈ ਕੰਮ ਕੀਤਾ ਅਤੇ ਸਾਡੇ 'ਤੇ ਉਹਨਾਂ ਨੇ ਇੰਨਾ ਟਰੱਸਟ ਕੀਤਾ। ਸੋ ਇਹ ਬਿਲਕੁਲ ਅਫਵਾਹਾਂ ਨੇ। ਔਰ ਜਿਵੇਂ ਤੁਸੀਂ ਪਹਿਲੇ ਕਿਹਾ, ਮੈਂ ਵੀ ਸਭ ਨੂੰ ਇਹ ਕਹਿੰਦੀ ਹਾਂ ਕਿ ਦੇਖੋ, ਸਿਰਫ ਵਿਰੋਧ ਕਰਨ ਕਰਕੇ ਵਿਰੋਧ ਨਹੀਂ ਹੋਣਾ ਚਾਹੀਦਾ। ਜੈਨੂਇਨ ਵਿਰੋਧ ਵੈਲਕਮ ਹੈ, ਠੀਕ ਹੈ, ਪਰ ਸਿਰਫ ਇਸ ਕਰਕੇ ਕਿ ਬਸ ਹੁਣ ਵਿਰੋਧ ਕਰਨਾ ਹੈ ਅਤੇ ਬਸ ਕਰਨਾ, ਉਹ ਹੋਣਾ ਨਹੀਂ ਚਾਹੀਦਾ। ਉਹਦਾ ਕੁਛ ਨਿਕਲਣਾ ਨਹੀਂ ਹੈ। ਉਹਦੇ 'ਚ ਕੀ ਹੋਣਾ ਹੈ ਕਿ ਜੇ ਕਿਤੇ ਜੈਨੂਇਨ ਵੀ ਹੋਇਆ ਤਾਂ ਇੱਕ ਲੇਬਲ ਲੱਗ ਜਾਂਦਾ ਕਿ ਇਹਨਾਂ ਦੀ ਤਾਂ ਆਦਤ ਹੈ ਕਰਨ ਦੀ। ਅੱਛਾ, ਜਿਵੇਂ ਤੁਸੀਂ ਸਿਆਸਤ ਦੇ ਨਾਲ ਜੁੜੇ ਕਿਵੇਂ? ਪਾਰਟੀ ਪਹਿਲੀ ਪਾਰਟੀ ਤੁਹਾਡੀ ਇਹੀ ਸੀ ਜਿਹਦੇ ਨਾਲ ਤੁਸੀਂ ਐਸੋਸੀਏਟ ਹੋਏ, ਜਾਂ ਇਸ ਤੋਂ ਪਹਿਲਾਂ ਵੀ ਕਿਤੇ ਹੋਰ ਰੁਚੀ ਸੀ? ਨਹੀਂ ਜੀ, ਮੇਰੀ ਫਸਟ ਪਾਰਟੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਸੀ। ਸੋ ਆਈ ਐਮ ਅ ਟਿਪੀਕਲ ਆਪੀਅਨ ਐਂਡ 2015 ਦੇ ਵਿੱਚ ਪਾਰਟੀ ਜੁਆਇਨ ਕੀਤੀ ਕਿਉਂਕਿ ਮੈਂ ਬਹੁਤ ਸਾਰਾ ਸੋਸ਼ਲ ਵਰਕ ਕਰ ਰਹੀ ਸੀ ਪਿਛਲੇ ਬਹੁਤ ਸਾਰੇ ਸਾਲਾਂ ਤੋਂ। ਹਾਂਜੀ। ਅਤੇ ਸਾਡੇ ਵਿਮੈਨ ਵਿੰਗ ਦੇ ਇੱਕ ਮੈਮ ਇੱਥੇ ਸੀਗੇ, ਮਾਝਾ ਰੀਪ੍ਰਜੈਂਟ ਕਰਦੇ ਸੀਗੇ ਉਹ। ਸੋ ਉਹਨਾਂ ਨੇ ਮੈਨੂੰ ਕੋਂਟੈਕਟ ਕੀਤਾ। ਮੈਨੂੰ ਯਾਦ ਆ 15-16 ਸ਼ਾਇਦ ਤੁਹਾਡੀ ਔਰ ਮੇਰੀ ਮੁਲਾਕਾਤ ਵੀ ਉਹ ਤੁਸੀਂ 2017 ਦੇ ਵਿੱਚ। ਯੈਸ, ਤਾਂ ਮੈਨੂੰ ਜਦੋਂ ਮੂਵੀ ਦੀ ਮੈਂ ਗੱਲ ਕਰਦਾ ਪੈਡਮੈਨ ਦੀ, ਤਾਂ ਮਾਫ ਕਰਿਓ ਸ਼ਾਇਦ ਮੈਂ ਅੱਜ ਵੀ ਜਗਬਾਣੀ ਦਾ ਥੈਂਕਸ, ਬਹੁਤ ਛੋਟਾ ਵਰਡ ਹੈ ਜਗਬਾਣੀ ਦੇ ਲਈ, ਬਿਕੋਜ਼ ਜਿਹੜਾ ਇਹ ਪੈਡ ਵੁਮਨ ਆਫ ਪੰਜਾਬ ਵਾਲਾ ਟਾਈਟਲ ਸੀਗਾ, ਇਹ ਮੈਨੂੰ ਜਗਬਾਣੀ ਤੋਂ ਹੀ ਮਿਲਿਆ ਸੀ। ਔਰ ਮੈਨੂੰ ਇੱਕ ਜੈਸਚਰ ਜਗਬਾਣੀ ਦਾ ਅੱਜ ਵੀ ਨਹੀਂ ਭੁੱਲਦਾ ਕਿ ਇਹ ਮੂਵੀ ਅਗਲੇ ਦਿਨ ਰਿਲੀਜ਼ ਹੋਣੀ ਸੀ, ਤਾਂ ਇੱਕ ਦਿਨ ਪਹਿਲਾਂ ਮੇਰਾ ਜਿਹੜਾ ਉਹ ਵੀਡੀਓ ਇੰਟਰਵਿਊ ਸੀਗਾ, ਯੂਟਿਊਬ ਵੀਡੀਓ ਸੀ, ਹਾਂਜੀ ਹਾਂਜੀ, ਉਹ ਉਸ ਦਿਨ ਰਿਲੀਜ਼ ਕੀਤਾ ਗਿਆ ਸੀ। ਔਰ ਮੇਰੇ ਖਿਆਲ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਉਹਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ ਸੀਗਾ ਉਸ। ਰਾਈਟ, ਲੋਕ ਤੁਹਾਨੂੰ ਪੈਡ ਵੂਮਨ ਦੇ ਨਾਮ ਨਾਲ ਜਾਣਨ ਲੱਗੇ। ਹਾਂਜੀ ਹਾਂਜੀ, ਰਾਈਟ। ਅੱਛਾ, ਫਿਰ ਤੁਸੀਂ ਆਏ ਕਿਵੇਂ ਇਧਰਲੇ ਪਾਸੇ? 2015 ਦੇ ਵਿੱਚ ਮੈਨੂੰ ਕੋਂਟੈਕਟ ਕੀਤਾ ਗਿਆ ਮੈਮ ਦੇ ਥਰੂ, ਔਰ ਉਹ ਮੇਰੇ ਨਾਲ ਤਾਂ ਲਿੰਕ ਸੀ ਕਿ ਮੈਂ ਬੱਚਿਆਂ ਨੂੰ ਬਿਊਟੀਸ਼ਨ ਕੋਰਸਿਸ ਈਵਨਿੰਗ ਟਾਈਮ 'ਚ ਅਸੀਂ ਕਰਵਾਉਂਦੇ ਹਾਂ ਸਾਡੀ ਸੰਸਥਾ ਦੇ ਅੰਡਰ, ਤਾਂ ਉਹ ਮੈਮ ਆਮ ਆਦਮੀ ਪਾਰਟੀ ਨਾਲ ਜੁੜੇ ਸੀ, ਮਧੂ ਮੈਮ ਉਹਨਾਂ ਦਾ ਨਾਮ ਹੈ। ਤਾਂ ਉਹਨਾਂ ਨੇ ਜਦੋਂ ਮੈਨੂੰ ਮੇਰਾ ਕੰਮ ਦੇਖਣਾ ਨਾ, ਕਹਿੰਦੇ ਮੈਮ ਆਪਕੋ ਦੇਖੇ ਨਾ ਮੁਝੇ ਐਸੇ ਲੱਗਤਾ ਕਿ ਆਪਕੋ ਨਾ ਪਾਰਟੀ ਜੁਆਇਨ ਕਰਨੀ ਚਾਹੀਏ। ਮੈਂ ਕਿਹਾ ਅੱਛਾ ਮੈਮ, ਕੌਣ ਸੀ ਪਾਰਟੀ ਜੁਆਇਨ ਕਰਨੀ ਚਾਹੀਏ? ਕਹਿੰਦੇ ਮੁਝੇ ਲੱਗਤਾ ਆਪਕੋ ਆਮ ਆਦਮੀ ਪਾਰਟੀ ਜੁਆਇਨ ਕਰਨੀ ਚਾਹੀਏ। ਮੈਂ ਕਿਹਾ ਕਿਉਂ? ਉਹ ਕਹਿੰਦੇ ਕਿਉਂਕਿ ਤੁਸੀਂ ਕੰਮ ਉੱਦਾਂ ਦੇ ਕਰ ਰਹੇ ਹੋ। ਔਰ ਉਹ ਫਿਰ ਇੱਕ ਵਾਰ ਕਹਿੰਦੇ ਸੀ, ਸਾਨੂੰ ਨਾ ਚਿਹਰੇ ਚਾਹੀਦੇ ਆ ਚੰਗੇ ਮੈਮ, ਤੁਸੀਂ ਤੁਹਾਡੇ 'ਚੋਂ ਸਾਰਾ ਕੁਛ ਹੈ। ਅਤੇ ਮੈਂ ਹੱਸ ਪੈਣਾ ਪਹਿਲਾਂ, ਤਾਂ ਮੈਂ ਉਹਨੂੰ ਗੌਰ ਨਹੀਂ ਸੀ ਕਰਦੀ ਕਿਉਂਕਿ ਮੈਨੂੰ ਲੱਗਦਾ ਸੀ ਕਿ ਮੈਂ ਤਾਂ ਸੋਸ਼ਲ ਵਰਕ ਕਰਦੀ ਹਾਂ ਅਤੇ ਮੈਨੂੰ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਜੁੜਨ ਦੀ ਕੀ ਜ਼ਰੂਰਤ ਹੈ? ਔਰ ਮੈਨੂੰ ਲੱਗਦਾ ਸੀ ਕਿ ਦਾਇਰਾ ਛੋਟਾ ਹੋ ਜਾਏਗਾ। ਅੱਜ ਅਗਰ ਹਰ ਬੰਦਾ ਮੇਰੀ ਹੈਲਪ ਕਰਦਾ ਇਰਰਿਸਪੈਕਟਿਵ ਆਫ ਦ ਪੋਲੀਟੀਕਲ ਪਾਰਟੀ ਹੀ ਬਿਲੋਂਗਸ ਟੂ। ਬਿਲਕੁਲ, ਤੁਸੀਂ ਨਿਊਟਰਲ ਰਹਿੰਦੇ ਹੋਵੇ ਤੁਸੀਂ ਇੱਕ ਧਿਰ ਦੇ ਬਣ ਜਾਂਦੇ। ਹਾਂਜੀ, ਅਤੇ ਪਰ ਇਹ ਹੋਇਆ ਕਿ ਉਹਨਾਂ ਨੇ ਕਾਫੀ ਵਾਰ ਮੈਨੂੰ ਅਪਰੋਚ ਕੀਤਾ, ਮੈਨੂੰ ਲਗਾਤਾਰ ਕਹਿੰਦੇ ਰਹੇ। ਅਤੇ ਇੱਕ ਦਿਨ ਮੈਂ ਆਪਣੇ ਪਰਿਵਾਰ 'ਚ ਆ ਕੇ ਜਦੋਂ ਇਹ ਗੱਲ ਕੀਤੀ ਅਤੇ ਮੇਰੇ ਮਦਰ ਜਿਹੜੇ ਨੇ ਉਹ ਅਰਵਿੰਦ ਜੀ ਦੇ ਡਾਈ ਹਾਰਡ ਫੈਨ ਹੈਗੇ ਆ ਮੇਰੇ ਮਦਰ, ਅਤੇ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਤਾਂ ਮੈਨੂੰ ਕਹਿੰਦੇ ਕਿ ਜ਼ਰੂਰ ਕਰਨੀ ਚਾਹੀਦੀ ਹੈ ਕਿਉਂਕਿ ਥੋੜ੍ਹਾ ਜਿਹਾ ਮੇਰੇ ਜਿਹੜੇ ਨਾਨਕੇ, ਮੇਰੇ ਨਾਨਾ ਜੀ ਫਰੀਡਮ ਫਾਈਟਰ ਸੀਗੇ, ਗਿਆਨੀ ਜ਼ੈਲ ਸਿੰਘ ਹੁਣਾਂ ਦੇ ਕਾਫੀ ਕਲੋਜ਼ ਸੀਗੇ ਉਹ, ਔਰ ਮੇਰੇ ਡੈਡ ਇੱਕ ਪੁਆਇੰਟ ਆਫ ਟਾਈਮ ਤੇ ਗਿਆਨੀ ਜ਼ੈਲ ਸਿੰਘ ਹੁਣਾਂ ਦੇ ਪਬਲਿਕ ਰਿਲੇਸ਼ਨ ਆਫਿਸਰ, ਸਪੀਕਰ ਸਾਹਿਬ ਨਾਲ ਤੁਹਾਡੀ ਚੰਗੀ ਬਣਦੀ ਹੋਣੀ। ਹਾਂਜੀ, ਪੀਆਰਓ ਸਾਹਿਬ ਰਹੇ ਸੀਗੇ ਉਹਨਾਂ ਦੇ। ਤੇ ਜਦੋਂ ਮਦਰ ਨੇ ਕਿਹਾ ਤੇ ਮੈਂ ਕਿਹਾ ਮੰਮੀ ਮੇਰੇ ਕੋਲ ਤਾਂ ਪਹਿਲੇ ਹੀ ਟਾਈਮ ਘੱਟ ਹੁੰਦਾ ਹੈ, ਤੇ ਕਹਿੰਦੇ ਨਹੀਂ ਅਸੀਂ ਸਾਰੇ ਤੇਰੇ ਨਾਲ ਆ ਇਸ ਡਿਸੀਜਨ ਦੇ ਵਿੱਚ ਤੇ ਜ਼ਰੂਰ ਜੁਆਇਨ ਕਰਨਾ ਚਾਹੀਦਾ। ਠੀਕ ਹੈ, ਜਦੋਂ ਪਰਿਵਾਰ ਨਾਲ ਇਹ ਗੱਲ ਹੋਈ ਤੇ ਫਿਰ ਕਿਤੇ ਨਾ ਕਿਤੇ ਮੇਰਾ ਮਨ ਬਣ ਗਿਆ ਤੇ ਮੈਂ ਆਮ ਆਦਮੀ ਪਾਰਟੀ ਐਜ਼ ਵਾਲੰਟੀਅਰ ਜੁਆਇਨ ਕੀਤੀ ਸੀ। ਪਰ ਉਹ ਜੁਆਇਨ ਕਰਨ ਤੋਂ ਬਾਅਦ ਅੱਜ ਦੀ ਡੇਟ ਤੱਕ ਦੇਅਰ ਹੈਜ਼ ਬਿਨ ਨੋ ਲੁਕਿੰਗ ਬੈਕ। ਪਾਰਟੀ ਨੇ ਸਮੇਂ ਸਮੇਂ 'ਤੇ ਇੰਨਾ ਮਾਣ ਪਿਆਰ ਸਤਿਕਾਰ ਦਿੱਤਾ ਹੈ, ਜਿਹਦਾ ਜਿੰਨਾ ਥੈਂਕਸ ਕੀਤਾ ਜਾਏ ਉਹ ਥੋੜ੍ਹਾ ਹੈ। ਟਿਕਟ ਵਾਲਾ ਸੁਭਾਅ ਕਿਵੇਂ ਬਣਿਆ ਫਿਰ? ਔਰ ਅਰਵਿੰਦ ਜੀ ਨਾਲ ਪਹਿਲੀ ਮੁਲਾਕਾਤ ਕਦੋਂ ਹੋਈ? ਪਾਰਟੀ ਨੂੰ ਪਤਾ ਹੋਏਗਾ ਟਿਕਟ ਦਾ ਸਬੱਬ, ਕਿਉਂਕਿ ਮੈਂ ਤਾਂ ਜੀ ਸਿਟੀ ਪ੍ਰੈਜ਼ੀਡੈਂਟ ਸੀਗੀ ਅਗਸਤ ਤੋਂ।
पहला मैं विमेन विंग दी को प्रेसिडेंट स्टेट रही हाँ, ठीक है, और उस तो बाद फिर मैं सिटी प्रेसिडेंट मेन विंग सी इस वेले तो बस टिकट एकदम अनाउंस हो गया। किने दसया थानू कि टिकट अनाउंस हो गया? मीडिया का कॉल आया सी जी। अच्छा, हाँ जी, तो वधाई देन लग गए मैनू। ਤੁਹਾਡਾ ਹਾਈ ਕਮਾਂਡ ਨਾਲ ਕੋਈ ਡਾਇਲੌਗ ਨਹੀਂ ਹੋਇਆ? ਨਹੀਂ, ਮੇਰਾ ਟਿਕਟ ਨੂੰ ਲੈ ਕੇ ਕੋਈ ਡਾਇਲੌਗ ਨਹੀਂ ਸੀ ਹੋਇਆ। ਰਾਈਟ, ਤੇ ਕਿਉਂਕਿ ਪਹਿਲਾਂ ਇੱਕ ਟਾਈਮ ਤੇ ਮੈਂ ਇੰਟਰਸਟ ਸ਼ੋਅ ਕੀਤਾ ਸੀਗਾ ਉਦੋਂ ਨਾਰਥ ਵਿੱਚ, ਕਿਉਂਕਿ ਮੈਂ ਨਾਰਥ ਦੀ ਵੋਟਰ ਸੀ, ਤੇ ਪਰ ਜਦੋਂ ਕੁਵਰ ਜੀ ਆ ਗਏ ਤੇ ਆਬਵੀਅਸਲੀ ਸੀ ਹਮੇਸ਼ਾ ਬੀਇੰਗ ਅ ਟਿਪੀਕਲ ਆਪੀਅਨ ਅਸੀਂ ਕਹੀਦਾ ਸੀ ਕਿ ਸਾਡੇ ਤੋਂ ਅੱਛਾ ਕੋਈ ਵੀ ਜਿਹੜਾ ਬੰਦਾ ਫੇਸ ਆਏਗਾ ਅਸੀਂ ਵੈਲਕਮ ਕਰਾਂਗੇ। ਸੋ ਆਬਵੀਅਸਲੀ ਕੁਵਰ ਜੀ ਬੀਇੰਗ ਸੱਚ ਅ ਫੇਸ ਤੇ ਅਸੀਂ ਆਪ ਹੀ ਜਿਵੇਂ ਕਹੀਦਾ ਕਿ ਗ੍ਰੇਸਫੁਲੀ ਵਿਦਡਰੋ ਕਰ ਜਾਈਦਾ ਕਿ ਵੀ ਨਹੀਂ ਠੀਕ ਆ ਹੁਣ ਤਾਂ ਕੁਵਰ ਜੀ ਆ ਗਏ ਨਾਰਥ ਦੇ ਵਿੱਚ। ਤੇ ਉਸ ਤੋਂ ਬਾਅਦ ਮੈਨੂੰ ਸਿਟੀ ਪ੍ਰੈਜ਼ੀਡੈਂਟ ਦੀ ਜ਼ਿੰਮੇਵਾਰੀ ਮਿਲ ਗਈ, ਔਰ ਜਦੋਂ ਸਾਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਤਾਂ ਇੱਕ ਪਾਠ ਪੜ੍ਹਾਇਆ ਜਾਂਦਾ ਕਿ ਟਿਕਟਾਂ ਨਹੀਂ, ਜਿਹੜਿਆਂ ਨੂੰ ਇਹ ਵਾਲੀਆਂ ਜ਼ਿੰਮੇਵਾਰੀਆਂ ਮਿਲੀਆਂ ਉਹ ਟਿਕਟਾਂ ਭੁੱਲ ਜਾਇਓ, ਕਦੇ ਨਹੀਂ ਹੈ। ਸੋ ਮੈਂ ਤਾਂ ਐਕਸਪੈਕਟ ਵੀ ਨਹੀਂ ਸੀ ਕਰ ਰਹੀ ਕਿ ਵੀ ਹੁਣ ਤਾਂ ਆਪਾਂ ਜ਼ਿਲ੍ਹਾ ਪ੍ਰਧਾਨਗੀ ਸੰਭਾਲ ਰਹੇ ਹਾਂ ਅਤੇ ਟਿਕਟ ਵਾਲੇ ਪਾਸੇ ਨਹੀਂ ਜਾਣਾ। ਦੋ ਮੈਨੂੰ ਬਹੁਤ ਸਾਰੇ ਇੰਟਰਨਲੀ ਕਾਲਸ ਆਉਂਦੇ ਸੀ, ਮੈਮ ਈਸਟ 'ਚ ਆ ਜਾਓ ਤੁਸੀਂ, ਈਸਟ 'ਚ ਤੁਸੀਂ ਪੋਸਟਰਸ ਲਗਵਾਉਣੇ ਸ਼ੁਰੂ ਕਰੋ। ਅਤੇ ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣੀ, ਮੈਂ ਕਿਹਾ ਜੋ ਹੈਗੇ ਆ ਉਹਦਾ ਧੰਨਵਾਦ ਕਰਨਾ ਚਾਹੀਦਾ, ਜ਼ਿਲ੍ਹਾ ਪ੍ਰਧਾਨ ਹਾਂ, ਔਰ ਪਰਟੀਕੁਲਰਲੀ ਇੱਕ ਹਲਕੇ ਦੇ ਵਿੱਚ ਇੱਦਾਂ ਪੋਸਟਰ ਲਗਵਾਉਣੇ ਮੇਰੀ ਕੌਨਸ਼ੀਅਸ ਅਲਾਊ ਨਹੀਂ ਕਰਦੀ ਬਿਕੋਜ਼ ਮੇਰੇ ਕੋਲ 5 ਹਲਕੇ ਦੇਖਣ ਨੂੰ। ਸੋ ਇਟ ਜਸਟ ਹੈਪਨਡ, ਪਰ ਪਾਰਟੀ ਦਾ ਅਗੇਨ ਅਰਵਿੰਦ ਜੀ ਦਾ, ਭਗਵੰਤ ਮਾਨ ਸਾਹਿਬ ਦਾ, ਸਾਰੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਹੈ। ਮਾਨ ਸਾਹਿਬ ਅਤੇ ਕੇਜਰੀਵਾਲ ਨਾਲ ਪਹਿਲੀ ਮੁਲਾਕਾਤ ਕਦੋਂ ਹੋਈ ਸੀ? ਮੈਂ ਸੱਚੀ ਦੱਸਾਂ ਤਾਂ ਮੇਰੀ 1-to-1 ਮੁਲਾਕਾਤ ਅਰਵਿੰਦ ਜੀ ਦੇ ਨਾਲ ਅਜੇ ਵੀ ਨਹੀਂ ਹੋਈ ਹੋਏਗੀ। ਮਿਲੇ ਆ ਬਹੁਤ ਵਾਰ, ਇੱਥੇ ਆਏ ਆ, ਸਟੇਜਿਸ ਮੈਂ ਹੈਂਡਲ ਕਰਦੀ ਰਹੀ ਹਾਂ, ਅਰਵਿੰਦ ਜੀ ਨੂੰ ਮੈਂ ਰਿਸੀਵ ਕਰਦੀ ਰਹੀ ਹਾਂ, ਬਟ ਜਿੱਦੋਂ ਕਹੋ ਵੀ ਇੱਦਾਂ 1-to-1 ਹੈ, ਇੱਦਾਂ ਮੇਰੀ ਅਜੇ ਵੀ ਨਹੀਂ ਹੋਈ ਹੈ। ਮਾਨ ਸਾਹਿਬ ਨਾਲ ਤਾਂ ਹੁੰਦੀ ਰਹਿੰਦੀ ਸੀ ਕਿਉਂਕਿ ਮੈਂ ਕੋ ਪ੍ਰੈਜ਼ੀਡੈਂਟ ਵਿਮੈਨ ਵਿੰਗ ਸਟੇਟ ਸੀ, ਤਾਂ ਉਦੋਂ ਵੀ ਹੁੰਦੀ ਰਹਿੰਦੀ ਸੀਗੀ ਕਦੇ ਕੋਈ ਦਿੱਕਤ ਆਉਣੀ। ਮੈਂ ਛੋਟੀ ਜਿਹੀ ਇਗਜ਼ਾਮਪਲ ਦੇਣੀ ਕਿ ਮਾਨ ਸਾਹਿਬ ਬੜੀ ਅੱਛੀ ਤਰ੍ਹਾਂ ਆਪਣੇ ਕੈਡਰ ਨੂੰ ਅਟੈਂਡ ਕਰਦੇ ਸੀਗੇ ਕਿ ਜਦੋਂ ਇੱਕ ਵਾਰ ਕੈਂਪੇਨ ਸੀ ਕੋਈ ਤਾਂ ਜਿਵੇਂ ਮੈਂ ਲਿਖ ਦੇਣਾ, ਜਦੋਂ ਮੈਂ ਵਰਕ ਕੋਲ ਲਿਖਾਂ ਮੈਨੂੰ ਚੰਗਾ ਲੱਗਦਾ ਕੰਮ ਕਰਨਾ, ਕਿਉਂਕਿ ਮੈਨੂੰ ਇਹ ਲੱਗਦਾ ਕਿ ਜਦੋਂ ਅਸੀਂ ਘਰਾਂ 'ਚੋਂ ਜਾ ਰਹੇ ਹਾਂ ਕੰਮ ਕਰਨ, ਅਤੇ ਫਿਰ ਜੇ ਬਾਹਰ ਵੀ ਕੰਮ ਨਹੀਂ ਕਰਨਾ ਘਰੋਂ ਨੂੰ ਵੀ ਛੱਡ ਕੇ ਜਾਂਦੇ ਤਾਂ ਐਟਲੀਸਟ ਕਿਤੇ 'ਤੇ ਕੰਮ ਹੋਣਾ ਚਾਹੀਦਾ। ਤਾਂ ਸਭ ਨੂੰ ਮੈਂ ਇੱਕ ਗੱਲ ਕਹਿੰਦੀ ਕਿ ਜਦੋਂ ਘਰੋਂ ਨਿਕਲ ਆਉਂਦੇ ਹੋ ਨਾ, ਹਾਂਜੀ, ਫਿਰ ਕੰਮ ਕਰੋ। ਤੁਸੀਂ ਕਹਿੰਦੇ ਹੋ ਮੈਂ ਇੰਪਲੀਮੈਂਟ ਕੀਤਾ, ਗੁੱਡ ਹੈ, ਹੈ। ਸੋ ਮੈਂ ਨਾ ਇੱਕ ਦਿਨ ਲਿਖ ਦਿੱਤਾ ਕਿ ਮੈਨੂੰ ਨਾ ਸਰ 6 ਮਹੀਨੇ ਲਈ ਸਬੈਟੀਕਲ ਚਾਹੀਦਾ, ਅਤੇ ਉਹ ਸਾਰੇ ਉਹ ਸਮਝ ਗਏ ਕਿ ਇਹ ਤਾਂ ਇੱਦਾਂ ਸਬੈਟੀਕਲ ਮੰਗਣ ਵਾਲੇ ਦਿਨ ਪੈਦਾ ਨਹੀਂ ਹੋਈ ਹੈ, ਜ਼ਰੂਰ ਕੋਈ ਇਸ਼ੂ ਹੋਏਗਾ। ਮੈਨੂੰ ਕਹਿੰਦੇ ਕਿ ਚੁੱਪ ਕਰਕੇ ਨਾ ਚੰਡੀਗੜ੍ਹ ਆ ਜਾਓ, ਜਿਹੜੀ ਪ੍ਰੋਬਲਮ ਹੈ ਇੱਥੇ ਬਹਿ ਕੇ ਡਿਸਕਸ ਕਰੋ ਅਤੇ ਉਹਦਾ ਹੱਲ ਕੱਢ ਦਿੰਦੇ, ਔਰ ਉਹਨਾਂ ਨੇ ਐਕਚੁਅਲੀ ਉੱਥੇ ਬੈਠ ਕੇ ਉਹਦਾ ਹੱਲ ਕੱਢਿਆ, ਕਿਉਂਕਿ ਕੈਂਪੇਨ 'ਚ ਮੈਨੂੰ ਕੁਛ ਇਸ਼ੂਜ ਆਉਂਦੇ ਸੀ ਮੇਰੀ ਮਰਜ਼ੀ ਨਾਲ, ਜਿਵੇਂ ਹੁੰਦਾ ਮੈਨੂੰ ਲੱਗਦਾ ਵੀ ਕੈਂਪੇਨ ਬਹੁਤ ਵਧੀਆ ਤਰੀਕੇ ਨਾਲ, ਇਹ ਪੁਰਾਣੀ ਗੱਲ ਹੈ, ਕਾਫੀ ਪੁਰਾਣੀ ਗੱਲ ਹੈ, ਅਰਾਊਂਡ ਆਈ ਥਿੰਕ 19 MP ਇਲੈਕਸ਼ਨਸ ਜਦੋਂ ਚੱਲ ਰਹੇ ਸੀ ਉਦੋਂ ਦੀ ਮੈਂ ਗੱਲ ਦੱਸ ਰਹੀ ਹਾਂ। ਅਤੇ ਮਾਨ ਸਾਹਿਬ ਨਾਲ ਤਾਂ ਮੀਟਿੰਗਸ ਹੁੰਦੀਆਂ ਰਹਿੰਦੀਆਂ, ਔਰ ਹੁਣ ਤਾਂ ਇਨਫੈਕਟ ਮਜ਼ੇ ਦੀ ਗੱਲ ਇਹ ਹੈ ਕਿ CM ਬਣਨ ਤੋਂ ਬਾਅਦ ਜ਼ਿਆਦਾ ਹੋ ਰਹੀਆਂ, ਜਿਹੜੀਆਂ ਕਿ ਸ਼ਾਇਦ ਸਾਰਿਆਂ ਲਈ ਇੱਕ ਨਿਊਜ਼ ਹੋਏਗੀ। ਪਰ ਯੈਸ, 1-to-1 ਮੀਟਿੰਗ ਮਾਨ ਸਾਹਿਬ ਨੂੰ ਮੇਰੇ ਖਿਆਲ ਆ 2 ਮਹੀਨੇ 8 ਦਿਨ ਦੇ ਵਿੱਚ ਅਸੀਂ 3 ਜਾਂ 4 ਵਾਰ 1-to-1 ਮਿਲ ਲਿਆ ਹੋਇਆ। ਹਾਂਜੀ। ਅੱਛਾ, ਮੈਂ ਪਰਿਵਾਰ ਦੇ ਬਾਰੇ ਪੁੱਛਣਾ ਚਾਹੂੰਗਾ, ਫੈਮਿਲੀ ਤੁਹਾਡੇ ਕੌਣ ਕੌਣ ਹੈ ਅਤੇ ਪਰਿਵਾਰ ਦਾ ਕੀ ਕਾਰੋਬਾਰ ਹੈ? ਬਿਜ਼ਨਸਮੈਨ ਨੇ ਮੇਰੇ ਹਸਬੈਂਡ, ਮੈਂ ਸਰਵਿਸ ਕਲਾਸ ਨੂੰ ਬਿਲੋਂਗ ਕਰਦੀ ਹਾਂ, ਮੇਰੇ ਫਾਦਰ ਜੀ ਮੈਂ ਪਹਿਲਾਂ ਦੱਸਿਆ ਏਅਰਫੋਰਸ 'ਚ ਸੀਗੇ, ਫਿਰ ਗਵਰਨਮੈਂਟ ਆਫ ਪੰਜਾਬ ਦੇ ਵਿੱਚ ਪਬਲਿਕ ਰਿਲੇਸ਼ਨ ਆਫਿਸਰ, ਇਵੈਂਚੁਅਲੀ ਪੰਜਾਬ ਐਂਡ ਸਿੰਧ ਬੈਂਕ ਤੋਂ ਰਿਟਾਇਰ ਹੋਏ ਸੀ, ਲਾਸਟ ਈਅਰ ਡੈਥ ਹੋ ਗਈ ਉਹਨਾਂ ਦੀ ਕੋਵਿਡ ਕਰਕੇ। ਔਰ ਇਨ ਲੋਸ ਜੀ ਰਿਨਾਊਂਡ ਬਿਜ਼ਨਸ ਫੈਮਿਲੀ ਅੰਮ੍ਰਿਤਸਰ ਦੀ ਗਗਨ ਸਿਨੇਮਾ ਸੀਗਾ, ਮਜੀਠੇ ਰਾਈਸ ਸ਼ੈਲਰਸ ਆਈਸ ਫੈਕਟਰੀ ਕੋਲਡ ਸਟੋਰ ਦਾ ਕੰਮ ਸੀਗਾ ਸਾਡੇ, ਜਕੜਬੰਦ ਪਰਿਵਾਰ ਕਰਕੇ ਸਾਰੇ ਜਾਣਦੇ ਆ। ਅਤੇ ਹਸਬੈਂਡ ਨੇ ਬਿਜ਼ਨਸ 'ਚ ਨੇ, ਅਜੇ ਵੀ ਮਜੀਠੇ ਹੀ ਕੰਮ ਹੈ, ਔਰ ਡਿਊਰਿੰਗ ਦ ਕੈਂਪੇਨ ਬੜੇ ਉਲਟੇ ਪੁਲਟੇ ਸੁਨੇਹੇ ਉਹਨਾਂ ਨੂੰ ਜਾਂਦੇ ਰਹੇ ਉੱਥੇ ਮਜੀਠੇ। ਐਂਡ ਬ੍ਰਦਰ ਇੱਕ ਜਿਹੜਾ ਐਡਵੋਕੇਟ ਹੈ, ਔਰ ਬੱਚੇ ਨੇ ਮੇਰੇ, ਬੇਟੀ ਮੇਰੀ ਡਾਕਟਰ ਹੈ ਜੀ, ਡੈਂਟਿਸਟ ਹੈ ਚੰਡੀਗੜ੍ਹ ਹੈ, ਬੇਟਾ ਹਾਈ ਕੋਰਟ 'ਚ ਐਡਵੋਕੇਟ ਹੈ। ਠੀਕ ਹੈ, ਹਾਂਜੀ। ਮਾਝੇ 'ਚ ਫਿਰ ਸੂਟਕੇਸ ਵਾਲੇ ਤੁਹਾਡੇ ਕੋਲ ਵੀ ਆਉਂਦੇ ਆ ਜੀ ਕੰਮ ਕੁੰਮ ਕਰਨ? ਨਹੀਂ ਜੀ, ਸਾਨੂੰ ਸੂਟਕੇਸ ਦੀ ਲੋੜ ਨਹੀਂ ਹੈ। ਨਹੀਂ, ਜੋ ਤੁਹਾਨੂੰ ਲੋੜ ਤਾਂ ਨਹੀਂ ਆ, ਪਰ ਇਸ ਤਰ੍ਹਾਂ ਦੀ ਅਪਰੋਚ ਆਉਂਦੀ ਆ? ਨਹੀਂ ਜੀ, ਇਦਾਂ ਹੈ ਕਿ ਪਰਮਾਤਮਾ ਦਾ
इन्ना क मेरे उत्ते कृपा कह लो तो लोगों को एक इमेज मेरी यह गई हुई है भी बहुत छेती टफ लुक्स दे देती है ये लेडी, मतलब गल कर लग्या भी इनू पता है कि इन्हें कुछ भी इस तरह की सुननी नहीं है। हाँ बट जिथे जेनुइन काम है उत्थे पिछे नहीं हटना, तो गलत काम किसी का सुनना ही नहीं है। शौक की है थोड़े? शौक बहुत सारे है, कुकिंग शौक है, गार्डनिंग शौक है, रीडिंग शौक है, म्यूजिक डांस म्यूजिक शौक है मेरा। ठीक है। ते समय घट लगता है कुकिंग वगैरह दा क्योंकि एक्टिवली हुन बहुत देर तो पॉलिटिक्स दे विच सी, सोशल वर्क च सी की, पर ए वाले शौक ने। बच्चे मां दे नेड़े है कि बापू नाल ज्यादा बनदी है? ਮੈਨੂੰ ਸਿਰਫ ਇਨਫੋਰਮ ਕੀਤਾ ਜਾਂਦਾ ਕਿ ਆਪਕੋ ਸਿਰਫ ਬਤਾ ਰਹੇ ਹੈ, ਬਾਕੀ ਸਭ ਪਾਪਾ ਨਾਲ ਡਨ ਹੋ ਗਿਆ। ਠੀਕ ਹੈ। ਜ਼ਿੰਦਗੀ 'ਚ ਸਭ ਤੋਂ ਔਖਾ ਸਮਾਂ ਕਿਹੜਾ ਸੀ? देखो मेरा ये मानना भी स्पेसिफिकली कोई ये कह देना भी कोई औखा समा केड़ा सी इदा नहीं है, मैनू लगता है लाइफ च अप्स एंड डाउनस ते रहिंदे ही है, ते सिर्फ मैटर ये करदा थोड़ी अप्रोच की है। चैलेंजेस ते हमेशा ही रहिंदे ने, कईयां नू शायद औखा टाइम ये लगा होएगा भी कैंपेन बहुत औखी सी या हुण बहुत औखा है, मैनू इस तरह औखा नहीं लगता है। एज लोंग एज यू आर एबल टू मैनेज एवरीथिंग, मैनू लगता है कि तुहाडे च मैनेज करन दे स्किल्स होने चाहिए है, एक बैलेंस क्रिएट करन दी गल है। बाकी लाइफ च हर किसी दी लाइफ च चैलेंजेस ने, नेचर ऑफ चैलेंज डिफरेंट हो सकती है, सो ठीक है, रब कंपनसेट करता है। अगर कितने औखा टाइम कितने आया होएगा तो इवेंचुअली देर सवेर रब कंपनसेट कर। ਆਖਰੀ ਸਵਾਲ ਹੈ ਮੇਰਾ, ਮੈਂ ਆਮ ਤੌਰ 'ਤੇ ਜੀਵਨ ਜੀ ਮਹਿਸੂਸ ਕੀਤਾ ਹੈ ਕਿ ਜਿਹੜਾ ਵੀ ਪੋਲੀਟੀਸ਼ੀਅਨ ਬਹੁਤ ਮਾਸ ਲੈਵਲ 'ਤੇ ਹੁੰਦਾ, ਜਦੋਂ ਡੈਜ਼ਿਗਨੇਸ਼ਨ 'ਤੇ ਪਹੁੰਚ ਜਾਂਦਾ ਜਾਂ ਹਾਸਲ ਕਰ ਲੈਂਦਾ, ਤਾਂ ਉਸ ਤੋਂ ਬਾਅਦ ਸਿਸਟਮ ਕੁਝ ਇਸ ਤਰ੍ਹਾਂ ਦਾ ਹੁੰਦਾ ਕਿ ਬਿਲੋ ਦਾ ਪਾਵਰਟੀ ਜਿਹੜੇ ਲੋਕ ਹੁੰਦੇ ਆ ਉਹਨਾਂ ਦੇ ਨਾਲ ਡਿਸਕਨੈਕਟ ਹੋ ਜਾਂਦਾ, ਅਤੇ ਉਹ ਮਸਲੇ ਵੀ ਕਿਤੇ ਨਾ ਕਿਤੇ ਡਿਵੈਲਪਮੈਂਟ ਦੀ ਆੜ ਦੇ ਅੰਦਰ ਡੀਰੇਲ ਹੋ ਜਾਂਦੇ ਆ। ਫੋਰ ਐਗਜ਼ਾਮਪਲ, ਇਨਫਰਾਸਟ੍ਰਕਚਰ ਦੀ ਡਿਵੈਲਪਮੈਂਟ ਕਰਦਿਆਂ ਕਰਦਿਆਂ ਲੋਕਲ ਲੋਕਾਂ ਦੀਆਂ ਕੀ ਸਮੱਸਿਆਵਾਂ ਨੇ? ਤੁਸੀਂ ਕਹਿ ਲਓ ਕਿ ਮੈਂ ਸੰਗਰੂਰ 'ਚ ਇੱਥੋਂ ਤੱਕ ਵੀ ਸੁਣਿਆ ਕਿ ਉੱਥੇ ਲੋਕਾਂ ਦੇ ਕੋਲ ਪਾਥੀਆਂ ਪੱਥਰ ਨੂੰ ਵੀ ਜਗ੍ਹਾ ਨਹੀਂ ਹੈਗੀ, ਅਤੇ ਉਹਨਾਂ ਦੀ ਡਿਮਾਂਡ ਇਹ ਹੈ ਕਿਉਂਕਿ ਇਟਸ ਵੈਰੀ ਅਨਫੋਰਚੁਨੇਟ ਕਿ ਸਾਡੀ ਸਟੇਟ ਦੇ ਅੰਦਰ ਕੁਝ ਇਸ ਤਰ੍ਹਾਂ ਦੀਆਂ ਡਿਮਾਂਡਸ ਹੈਗੀਆਂ ਲੋਕਾਂ ਦੀਆਂ। ਤੁਸੀਂ ਮਹਿਸੂਸ ਕਰਦੇ ਹੋ ਕਿ ਵਾਕਈ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਕਿ ਜਦੋਂ ਬੰਦਾ ਵਿਧਾਇਕ ਬਣ ਜਾਂਦਾ ਤਾਂ ਸਿਸਟਮ ਸ਼ਾਇਦ ਉਹ ਗੈਪ ਪਾ ਦਿੰਦਾ ਜਨਤਾ ਅਤੇ ਲੀਡਰ ਦੇ ਦਰਮਿਆਨ? देखो अजे तक जो तुसी कह रहे हो मैनू लगता है हुंदा आया है, ठीक है, और पर मैं कदे नहीं चाहवांगी कि मेरे केस से होए। मैनू लोग जदों जितन तो बाद भी गल करते सीगे ते मैनू अक्सर कह देंदे कि मिनिस्ट्री वल हो जाओ, तो मैं उन्होंने कहनी हाँ कि मैनू जो रब ने दिता है ਮੈਨੂੰ ਉਹ ਉਹਦੇ 'ਚ ਮੈਂ ਬਹੁਤ ਖੁਸ਼ ਹਾਂ ਔਰ ਮੈਂ ਆਪਣੇ ਲੋਕਾਂ 'ਚ ਰਹਿਣਾ ਪਸੰਦ। ਲੋਕ ਵੀ ਕਹਿੰਦੇ ਯਾਰ MLA ਬਣਨ ਤੋਂ ਬਾਅਦ ਗੇੜਾ ਹੀ ਨਹੀਂ ਮਾਰਿਆ ਜਾਂ ਹੁਣ ਤਾਂ ਭਾਈ ਵੋਟਾਂ ਆ ਗਈਆਂ ਉਦੋਂ ਹੀ ਆਉਣਗੇ ਸਾਡੇ ਵਾਲੇ ਪਾਸੇ, ਤੁਹਾਨੂੰ ਲੱਗਦਾ ਕੌਨਸਟੀਚੁਐਂਸੀ 'ਚ ਚੱਕਰ ਮਾਰਦੇ ਰਹਿਣ ਨਾਲ ਫਾਇਦਾ ਹੁੰਦਾ? ਹਾਂਜੀ ਬਿਲਕੁਲ ਹੁੰਦਾ ਜੀ, ਔਰ ਕੌਨਸਟੀਚੁਐਂਸੀ ਦੇ ਵਿੱਚ ਚੱਕਰ ਮਾਰਨਾ ਸਾਡਾ ਪਹਿਲਾ ਫਰਜ਼ ਹੈ ਕਿਉਂਕਿ ਇਹ ਕਹਿ ਕੇ ਤਾਂ ਵੋਟਾਂ ਮੰਗਦੇ ਹਾਂ ਕਿ ਅਸੀਂ ਫੋਨ ਕਾਲ ਅਵੇ ਹਾਂ, है ना, असी तुहाडे कोल रहांगे। एक इहदे च मैं तुहानू छोटी जी एग्जाम्पल देनी चाहुंदी हाँ भी रात नू किसे टाइम मैनू 12:30 पौने एक बजे भी एक दो कॉल्स आए है तो मेरा मन ही नहीं मन्या कि अननोन नंबर है, कोई लोड़वंद होएगा और वो निकलिया भी लोड़वंद ते वो कीता भी। सो जे असी ये नहीं कर सकते तो फिर असी लोकां दे चुने हुए नुमाइंदे किवें होए? सो मेरे ख्याल च अपने जिहड़े थल्ले तुहाडे लोग है जिहड़े जिवें तुसी बिलो द पावर्टी लाइन की गल करदे सी उहनां नाल भी कनैक्टिड रहना बहुत जरूरी है। हाँ जिवें तुसी कहा कि ਸ਼ਾਇਦ ਕੁਛ ਹਾਲਾਤ ਇੱਦਾਂ ਦੇ ਬਣ ਜਾਂਦੇ ਆ ਤਾਂ ਉਹ ਮੈਂ ਹੁਣ ਮਹਿਸੂਸ ਕਰਦੀ ਹਾਂ ਕਿਸੇ ਟਾਈਮ ਲੱਗਦਾ ਹੈ ਕਿ ਅੱਛਾ ਇਹ ਰੀਜ਼ਨਸ ਹੈ ਵੀ ਲੀਡਰ ਇੱਦਾਂ ਦੇ ਹੋ ਜਾਂਦੇ ਆ, ਠੀਕ ਹੈ, ਬਟ ਫਿਰ ਮੈਨੂੰ ਲੱਗਦਾ ਹੈ ਕਿ ਅਗਰ ਇੱਕ ਲੀਡਰ ਚਾਹੇ ਤਾਂ ਉਹਦਾ ਇੱਕ ਹੱਲ ਨਿਕਲ ਸਕਦਾ, ਜਿਵੇਂ ਮੈਨੂੰ ਵੀ ਇਨੀਸ਼ੀਅਲੀ ਇਹ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਸੀ ਪਰ ਉਹਦਾ ਹੱਲ ਕੱਢ ਲਿਆ। ਅਸੀਂ ਇੱਕ ਫੋਨ ਨੰਬਰ ਇਸ ਤਰ੍ਹਾਂ ਦਾ ਹੈ ਜਿਹਦੇ 'ਤੇ ਹਰ ਕੋਈ ਕਾਲ ਕਰਦਾ, ਅੱਜ ਤੁਸੀਂ ਮੇਰੇ ਅਗਰ ਔਫਿਸ ਚੱਲੋਗੇ, ਹੁਣ ਮੇਰਾ ਔਫਿਸ ਦਾ ਟਾਈਮ ਫਿਕਸ ਹੈ ਇਹ ਵਾਲਾ ਕਿਉਂਕਿ ਮੈਨੂੰ ਇਹ ਵੀ ਲੱਗਦਾ ਵੀ ਬੰਦਾ ਜਿੱਥੋਂ ਉੱਠਿਆ ਹੋਏ ਉਹ ਜਗ੍ਹਾ ਨਹੀਂ ਛੱਡਣੀ ਚਾਹੀਦੀ। ਸਵੇਰੇ 8 ਵਜੇ ਮੈਂ ਆਪਣੇ NGO ਔਫਿਸ ਜਾਣਾ ਹੀ ਜਾਣਾ, 2 hours ਮੈਂ ਉੱਥੇ ਲਗਾਉਣੇ ਆ ਅੰਟਿਲ ਐਂਡ ਅਨਲੈਸ ਕੋਈ ਹੋਰ ਐਮਰਜੈਂਸੀ ਵਾਲਾ ਕੰਮ ਨਹੀਂ, ਪਰ ਉੱਥੇ ਵੀ ਮੈਨੂੰ ਲੋਕ ਮਿਲਣ ਆ ਜਾਂਦੇ ਆ। ਉਸ ਤੋਂ ਬਾਅਦ ਦਾ ਸਮਾਂ ਜਿਹੜਾ ਹੈ ਲੋਕਾਂ ਨੇ ਕਨਫਰਮ ਕਰ ਲੈਣਾ ਫੋਨ ਕਰਕੇ ਕਿ ਮੈਮ ਨੇ ਅੱਜ ਕਿੰਨੇ ਤੋਂ ਕਿੰਨੇ ਔਫਿਸ ਬੈਠਣਾ ਹੈ, ਔਰ ਮੈਂ ਉੱਥੇ ਬੈਠਦੀ ਹਾਂ ਫਿਰ ਚਾਹੇ ਮੈਨੂੰ 6 ਵਜਣ ਚਾਹੇ 7, ਲੇਕਿਨ ਅਗਰ ਜਦ ਤੱਕ ਮੇਰੇ ਕੋਲ ਲੋਕ ਔਫਿਸ 'ਚ ਨੇ ਮੈਂ ਇੱਥੋਂ ਨਿਕਲਦੀ ਨਹੀਂ ਹਾਂ, ਮੈਨੂੰ ਚੰਗਾ ਨਹੀਂ ਲੱਗਦਾ, ਮੇਰਾ ਮਨ ਨਹੀਂ ਕਰਦਾ ਕਿ ਇੱਥੇ ਬਾਹਰ ਬੈਠੇ ਤਾਂ ਮੈਂ ਵਿੱਚੋਂ ਕਿਵੇਂ ਨਿਕਲ ਕੇ ਚਲੇ ਜਾਵਾਂ। ਸੋ ਇਹ ਸਿਰਫ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਆਪਣੇ ਆਪ ਨੂੰ ਕਿੱਦਾਂ ਦਾ ਲੀਡਰ ਬਣਾਉਣਾ ਜੀ। ਪੂਰੀ ਉਮੀਦ ਹੈ ਤੁਸੀਂ ਆਪਣੀ ਸੋਚ ਦੇ ਮੁਤਾਬਕ ਕੰਮ ਕਰੋਗੇ। ਬਹੁਤ ਬਹੁਤ ਧੰਨਵਾਦ ਜਗਬਣੀ ਨੂੰ ਸਮਾਂ ਦੇਣ ਲਈ। ਥੈਂਕ ਯੂ ਸੋ ਮਚ। ਥੈਂਕ ਯੂ ਰਮਨ।